ਸੋਹਣੇ ਹੈ ਨਾ ਮਾਂ ਹਾਂ ਬਥੇਰੇ ਸੋਹਣੇ ਆ ਪਤਾ ਦੇਖ ਕੇ ਹਟੀ ਆ ਮੈਂ ਅੱਗੇ ਲੈ ਆ ਤੇਰੀ ਚੇਨ ਤੇ ਟੌਪਸ ਹਾਈ ਭਾਬੀ ਬਾਲੇ ਸੋਹਣੇ ਟੌਪਸ ਤਾਂਸੋਹਣੇ ਕਿਉਂ ਨਾ ਹੋਣੇ ਪਸੰਦ ਕਿਨੇ ਕਰਿਆ ਤੇਰੀ ਭਾਬੀ ਨੇ ਪਸੰਦ ਕਰਿਆ ਫੋਟੋਆਂ ਦੇਖ ਦੇਖ ਕੇ ਸਿਲੈਕਟ ਕਰੀ ਗਈ ਚੈਨ ਵੀ ਬਹੁਤ ਸੋਹਣੀ ਆ ਭਾਬੀ ਲਾਤਾ ਤੂੰ ਫੋਨ ਹਾਂ ਲਾਤਾ ਬਸ ਆਈ ਜਾਂਦੇ ਨੇ ਉਹ ਰਾਤ ਹੁਣ ਦਿਖਾ ਦੀ ਆਪਦੀ ਸੱਸ ਨੂੰ ਜਾ ਕੇ ਠੀਕ ਹੈ ਮਾਂ ਹਾਂ ਬਹੁਤ ਮੇੜੇ ਮਾਰੇ ਆ ਉਹਨੇ ਹੁਣ ਤੱਕ ਚਲ ਠੀਕ ਹੈ ਫਿਰ ਮੈਂ ਲਿਆਉਣਾ ਕੁਝ ਖਾਣ ਪੀਣ ਨੂੰ ਬਾਈ ਵਾਸਤੇ ਚੰਗਾ ਤੁਸੀਂ ਬੈਠੋ ਤੇ ਗੱਲ ਮਾਰੋ ਗੱਲਾਂ ਬਾਤਾਂ ਜੀ ਕੋਈ ਨਹੀਂ ਕੋਈ ਨਹੀਂ ਚਲ ਭਾਈ ਵਧੀਆ ਹੋ ਗਿਆ ਹੁਣ ਤੁਹਾਡੇ ਕੋਲੇ ਸਿਰਫ ਮਾਵਾਂ ਧੀਆਂ ਕੋਲੇ 2 ਘੰਟੇ ਆ ਕਰ ਲੋ ਰੱਜ ਕੇ ਦੁੱਖ ਸੁੱਖ ਜਿਹੜੇ ਕਰਨੇ ਆ ਚਲ ਕੋਈ ਨਹੀਂ ਅੱਜ ਤਾਂ ਮੈਂ ਉੱਥੇ ਜਾਇਆ ਨਹੀਂ ਹੁੰਨੀ ਆ ਜਦੋਂ ਮੇਰਾ ਜੀ ਜਾ ਕਰੇ ਨਾ ਉਦੋਂ ਮੈਂ ਤਾਂ ਵਗ ਜਾਨੀ ਇਹ ਤਾਂ ਨਹੀਂ ਬਸ ਰਹੀਦਾਗਾ ਚਲ ਹਰਪ੍ਰੀਤ ਮੈਂ ਭਾਬੀ ਤੁਸੀਂ ਵੀ ਗੇੜਾ ਮਾਰ ਲਿਆ ਕਰੋ ਮੇਰੇ ਕੋਲ ਜ਼ਰੂਰ ਜੀ ਜ਼ਰੂਰ ਜਾਇਆ ਕਰਾਂਗੇ ਤੂੰ ਤਾਂ ਉਦੋਂ ਆਏ ਕਿਆ ਕਰਾਂਗੇ ਵੀ ਤੀਜੇ ਦਿਨ ਹੀ ਵੀਰਾ ਤੇ ਭਾਬੀ ਆਏ ਰਹਿੰਦੇ ਆ ਪੁੱਛਦੇ ਨਹੀਂ ਦੱਸ ਦੇਣਗੇ ਨਹੀਂ ਨਹੀਂ ਭਾਬੀ ਐਵੇਂ ਕਿਉਂ ਕਹਿਣਾ ਸੱਤ ਬਗਾਨਾ ਜਾਂਦਾ ਹੁੰਦਾ ਦੱਸ ਕੇ ਵੀ ਭਾਈ ਅਸੀਂ ਆਉਨੇ ਆ ਆਪ ਦਾ ਤਾਂ ਕਦੋਂ ਮਰਜੀ ਆਵੇ ਜਾਵੇ ਕਾਦਾ ਹੁੰਦਾਗਾ ਅਸੀਂ ਤਾਂ ਇਹਦੀ ਧਰਤੀ ਪੋਲੀ ਕਰ ਦੇਣੀ ਆ ਸਾਰਿਆਂ ਦੀ ਜਾ ਕੇ ਦੇਖੀ ਜਾਏ ਤੁਸੀਂ ਵਧੀਆ ਗੱਲ ਐ ਸਮਾਂ ਚਲੋ ਮੈਂ ਸਮਾਨ ਸਾਂਭਦਾ ਹਾਂ ਠੀਕ ਐ ਪਾ ਲੇ ਪੁੱਤ ਕੱਪੜੇ ਕੁੱਪੜੇ ਬੈਗ ਚ ਹਾਂ ਮਾਂ ਪਾ ਲੇ ਕੱਪੜੇ ਤਾਂ ਚਲ ਕੀ ਕਹਿੰਦਾ ਰਾਜਪਾਲ ਬਸ ਰਾਸਤੇ 'ਚ ਹੀ ਆ ਉਹ ਆਈ ਜਾਂਦੇ ਨੇ ਠੀਕ ਆ ਚਲ ਚਲ ਚਾਹ ਪਾਣੀ ਬਣਾਉਂਦੇ ਆ ਇਹਨੇ ਤੇ ਚਲ ਟਾਈਮ ਨਾ ਬਗ ਜਾਓ ਕਿ ਤਾਂ ਦਿਨ ਛੋਟੇ ਆ ਹੁਣ ਹਨਾ 5 ਵਜੇ ਆ ਜੇ ਲੱਗਣ ਲੱਗ ਜਾਂਦਾ ਵੀ ਹਨੇਰਾ ਹੋ ਗਿਆ ਹੋਰ ਹਾਂ ਚਲ ਵਧੀਆ ਪੁੱਤ ਜਿਹੜੇ 2 ਦਿਨ ਲਾ ਗਈ ਇਹਨੇ ਨਾ ਚਲ ਤੇਰਾ ਵੀ ਜੀ ਲੱਗ ਗਿਆ ਬਈ ਰਹਿ ਪੈਂਦੇ ਅੱਜ ਬਾਲੀ ਕਾਲੀ ਕਰਨ ਲੱਗ ਗਈ ਫਿਰ ਕਿੱਡੀ ਗੱਲ ਸੀ ਉਹ ਨਾ ਨਾ ਰਹਿੰਦਾ ਟਾਈਮ ਕਿੱਥੇ ਯਾਰ ਤੈਨੂੰ ਪਤਾ ਜਵਾਕ ਨਿਆਣਿਆਂ ਘਰੇ ਪਸ਼ੂਆਂ ਦਾ ਔਖਾ ਹੋ ਜਾਂਦਾ ਚਲ ਮਰਜੀ ਹੈ ਤੁਹਾਡੀ ਹਰਪ੍ਰੀਤ ਮੈਂ ਤਾਂ ਇਹ ਕਹਿੰਦਾ ਸੀ ਰਹਿ ਪੈਂਦੇ ਆ ਜਾ ਉਹ ਰਹਿੰਦਾ ਯਾਰ ਟਾਈਮ ਹੈ ਨਹੀਂ ਨਾ ਤੈਨੂੰ ਪਤਾ ਰੁੱਤ ਕਿਹੜੀ ਆ ਨਾ ਨਾ ਉਹ ਤਾਂ ਵਧੀਆ ਜਵਾਕ ਦੀ ਦਾ ਜੀ ਲੱਗਿਆ ਸੀਗਾ ਤਾਂ ਕਰਕੇ ਫਿਰ ਉਹ ਘਰੇ ਜਵਾਕਾਂ ਨੇ ਮੇਰਾ ਲਹੂ ਪੀ ਲੈਣਾ ਇਹਦਾ ਤਾਂ ਜੀ ਲੱਗਿਆ ਸੀ ਆਲੂ ਭਾਈ ਰੈਡੀ ਆ ਜਾ ਹੋ ਗਏ ਤਿਆਰ ਕਮਲੀ ਤੂੰ ਐ ਤਾਂ ਮੈਨੂੰ ਵੀ ਤੂੰ ਕਮਲੀ ਕਰ ਛੱਡਿਆ ਕੀ ਗੱਲ ਹੋ ਗਿਆ ਮੈਂ ਇਹਨੂੰ ਕਿਹਾ ਸੀ ਵੀ ਜਾਂਦੀ ਹੋਈ ਨਾ ਮੈਨੂੰ ਯਾਦ ਕਰਵਾ ਦੀ ਆਦਾ ਸਮਾਨ ਤਾਂ ਸਾਰਾ ਭੁੱਲ ਚੱਲੀ ਸੀ ਨਾ ਇੰਨੇ ਪੈਸੇ ਲਵਾਇਆ ਹੋ ਇੱਥੇ ਛੱਡ ਕੇ ਜਾਨੂੰ ਲਵਾਇਆ ਓਹ ਵੀਰੇ ਮੈਂ ਭੁੱਲ ਗਈ ਰੁਕ ਇੱਥੇ ਰੱਖ ਸਮਾਨ ਮੈਂ ਲੈ ਕੇ ਆਉਣੀ ਆ ਕੀ ਭੁੱਲ ਗਈ ਹੈ ਜਾਂ ਤੂੰ ਹਣਾ ਓਹੋ ਬਾਈ ਆਜਾ ਬਹਿ ਜਾ ਮੈਂ ਦੱਸਦਾ ਹਾਏ ਹਾਏ ਉਹ ਹੁਣ ਜਦੋਂ ਇਹਨਾਂ ਦਾ ਵਿਆਹ ਹੋਇਆ ਸੀ ਉਦੋਂ ਆਪਣੀ ਬੋਲਚਾਲ ਹੈ ਨਹੀਂ ਸੀ ਮੈਂ ਕਿਹਾ ਚੱਲ ਹੁਣ ਬੋਲਚਾਲ ਹੈਗੀ ਆ ਨਾਨਕ ਸ਼ਕਲਾ ਸਾਰਾ ਸਮਾਨ ਅਸੀਂ ਪੂਰਾ ਕਰਕੇ ਦਿੱਤਾ ਹੁਣ ਚਲ ਪਹਿਲਾਂ ਆਪਣੇ ਤੋਂ ਨਹੀਂ ਪਹੁੰਚਿਆ ਗਿਆ ਪੁੱਗਿਆ ਨਹੀਂ ਗਿਆ ਉਸ ਗੱਲ ਤੇ ਤਾਂ ਕਰਕੇ ਹੁਣ ਉਹ ਚੀਜ਼ਾਂ ਲਿਆ ਕੇ ਦਿੱਤੀਆਂ ਸਾਨੂੰ ਇਹ ਅੰਦਰ ਹੀ ਭੁੱਲਿਆ ਜੀ ਉਹ ਯਾਦ ਨਹੀਂ ਰਹਿੰਦਾ ਇਹ ਮਾੜਾ ਮੋਟਾ ਗਿਣਾ ਗੱਤਾ ਅਰੇ ਆਮ ਪਿਆ ਨਾ ਚੱਲ ਕੋਈ ਗੱਲ ਨਹੀਂ ਅਜੀ ਵੀ ਲੈ ਹਰਪ੍ਰੀਤ ਹੋ ਸਕੇ ਹੁੰਦਾ ਦੇਤਾ ਇਹਦੇ ਵਿੱਚ ਹੀ ਪਾ ਲੈਣੀ ਹੈ ਮੈਂ ਧਿਆਨ ਨਾਲ ਲੈ ਜੀ ਘਰੇ ਇੱਕ ਲੈ ਫਿਲਾ ਪੂਰਾ ਸਮਾਨ ਸਾਰਾ ਬਸ ਪੂਰਾ ਹੀ ਹੋਊਗਾ ਜਦੋਂ ਪਾਪੀ ਨੇ ਲੈ ਕੇ ਦਿੱਤਾ ਉਹੀ ਬਸ ਤੇ ਦੇਖ ਲੈ ਜੀ ਦੇਖ ਲੈ ਆ ਗੱਲ ਭਈ ਮੈਨੂੰ ਤੁਹਾਡੀ ਜਮਾ ਠੀਕ ਨਹੀਂ ਲੱਗੀ ਜਿਹੜੀ ਤੁਸੀਂ ਕਾਣੀ ਵੰਡ ਕੀਤੀ ਹੈ ਕਾਣੀ ਵੰਡ ਕੀ ਹੋ ਗਿਆ ਮਾਂ ਲੈ ਕਾਣੀ ਵੰਡੀ ਆ ਹੋਰ ਕੀ ਹੈਗਾ ਹਰਪ੍ਰੀਤ ਨੂੰ ਤੁਸੀਂ ਸਾਰਾ ਕੁਝ ਕਰਵਾ ਕੇ ਦੇਤਾ ਤੇ ਭਾਈ ਪਰੌਣਾ ਕੀ ਗੱਲ ਇਹਦੇ ਵਾਸਤੇ ਕਿਉਂ ਨਹੀਂ ਕੁਝ ਕਰਵਾਇਆ ਚੱਲ ਮੈਂ ਤਾਂ ਸਾਰ ਲਵਾਂ ਇੱਕ ਗੱਲ ਹੀ ਆ ਕੋਈ ਗੱਲ ਨਹੀਂ ਲੈ ਐਵੇਂ ਸਾਰ ਲੇਗਾ ਪੁੱਤ ਚੱਲ ਗੱਲ ਤਾਂ ਸਹੀ ਆ ਮਾਨਪ੍ਰੀਤ ਬੇਬੇ ਦੀ ਆਪਾਂ ਬਾਈ ਬਾਰੇ ਸੋਚਿਆ ਨਹੀਂ ਜਮਾ ਵੀ ਕੁਝ ਹੱਕ ਤਾਂ ਬੰਦ ਆ ਭਾਈ ਇਹਨੂੰ ਵੀ ਕੋਈ ਟੂਲ ਚਲਾ ਆਏ ਕਰੋ ਫਿਰ ਬਾਈ ਤੁਸੀਂ ਰਹੋ ਮੈਂ ਜਾਣਾ ਸੁਨਿਆਰੇ ਕੋਲੇ ਠੀਕ ਹੈ ਉੱਥੋਂ ਬਣਵਾ ਕੇ ਲੈ ਕੇ ਆਉਣਾ ਕੁਝ ਤੇ ਕੱਲ ਨੂੰ ਸਵੇਰੇ ਜਾ ਵੜਿਓ ਕਿਉਂ ਕਮਲ ਮਾਰੀ ਜਾਂਦਾ ਜਿਹੜੀ ਛਾਂਪ ਤੇਜ਼ ਵਾਲੀ ਪਈ ਆ ਉਹ ਪਾ ਦੇ ਮੁੰਡੇ ਨੂੰ ਹਾਂ ਆਕਾਸ਼ ਸਹੀ ਕਹਿੰਦੇ ਆ ਮੰਮੀ ਆਪਾਂ ਤੁਹਾਡੇ ਵਾਲੀ ਛਾਪ ਹੀ ਪਾ ਦਿੰਨੇ ਆ ਵੀਰੇ ਨੂੰ ਉਹ ਸਹੀ ਗੱਲ ਆ ਮਰਪਿਤ ਉਹ ਮੇਰੇ ਕੋਲ ਤਾਂ 3 ਛਾਪਾਂ ਪਈਆਂ ਆ ਇੱਕ ਦੇ ਦਿੰਨੇ ਆ ਲਿਆ ਕੇ ਐਂ ਕੀ ਹੁੰਦਾ ਬੇ ਕਾਹਨੂੰ ਪੁੱਤ ਸੁਖਣਾ ਤੇਰੇ ਸੌਹਰਿਆਂ ਨੇ ਪਾਈ ਆ ਉਹ ਤਾਂ ਨਹੀਂ ਲੈ ਕੇ ਜਾਣ ਚੱਲ ਕੋਈ ਨਹੀਂ ਇੰਨਾ ਕਰਤਾ ਬਥੇਰਾ ਹੈਗਾ ਕੀ ਹੈ ਛਾਪ ਕੁਛ ਨਹੀਂ ਹੁੰਦਾ ਫਿਰ ਇੱਕ ਛਾਪ ਨਾਲ ਕਿਹੜਾ ਅਸੀਂ ਨੰਗ ਹੋ ਚੱਲੇ ਆ ਜਾਦੂ ਲਿਆ ਜਾ ਕੇ ਕੱਢ ਕੇ ਨਮਾਰੀ ਚ ਪਈ ਆ ਲਿਆਉਣੀ ਆ ਮੈਂ ਲੈ ਐਂ ਬਾਹਲਾ ਕਹੋ ਕਰਦੇ ਆਉਂਗੇ ਮਾਨਤਾ ਦਾ ਇੱਕ ਸੁਣ ਬਥੇਰਾ ਹੁੰਦਾ ਉਹ ਐਵੇਂ ਪਈ ਨਾਲੇ ਸੋਣਾ ਮੈਂ ਕਿਉਂ ਨਹੀਂ ਬੋਲਦਾ ਸੁਪਾ ਨਾ ਮੈਂ ਕਰੂੰ ਹੀ ਪਾਇਆ ਹੁੰਦਾ ਮੈਂ ਅਲਰਜੀ ਆ ਮੈਨੂੰ ਸੋਣੇ ਤੋਂ ਯਾਰ ਪਤਾ ਕੀ ਆ ਬਾਈ ਐਵੇਂ ਕਈ ਵਾਰੀ ਹੁੰਦਾ ਨਾ ਬੰਦਾ ਬਾਅਦ ਚ ਗੁੱਸਾ ਕਰ ਜਾਂਦਾ ਹੁਣ ਤੂੰ ਗੁੱਸਾ ਨਾ ਕਰੀਏ ਇਸ ਗੱਲ ਭੈਣ ਨੂੰ ਤਾਂ ਹੀ ਸਾਰਾ ਕੁਝ ਕਰਾ ਚੱਲ ਹਰਪ੍ਰੀਤ ਨੂੰ ਦੇਤਾ ਬਹੁਤ ਆ ਬਸ ਨਾ ਨਾ ਬਸ ਤੈਨੂੰ ਹੁਣ ਛਾਪ ਵੀ ਦੇਵਾਂਗੇ ਐ ਨਹੀਂ ਗੱਲ ਹੈਗੀ ਹੈ ਮੈਂ ਤਾਂ ਆਕਾਸ਼ ਦੀਆਂ ਸਾਰੀਆਂ ਛਾਪਾਂ ਇੱਥੇ ਰੱਖੀਆਂ ਹੋਈਆਂ ਸੀ
कदे भी कुछ नहीं रखा। हाय इतने तो शॉप ही नहीं हगी आकाश दी, की करूंगी हूं मैं। चल जाके दस दिनी है सारे नु भी आकाश थोड़ी शॉप तो उठे है ही नहीं। ओ मनप्रीत की हो गया, इतना टाइम का लगी जांदा सामने तो पईया सी। मम्मी तुसी इन्ने यकीन नाल किवें कह सकते हो शाप हरप्रीत कोल आ? मैं यकीन नाल कह सकदी आ क्योंकि मैं इहनू वेख्या चोरी करदी नू। ओहो बेबे दे विच ओह किवें चोरी करूगी, हले ओहनू की फायदा चोरी करदा, तां सारा कुछ तां नू बना के देता। जे नहीं यकीन आउंदा तां तलाशी लै लो ओहदी। मम्मी जी दो छापां दा मैं पहले ही आपदी दूजी अलमारी च रखतियां सी, इधर सिर्फ एक छाप पई सीगी ते हरप्रीत दा पर्स मैं चंगी तरह चेक करके फड़ाया, इहनू ओहदे च सिर्फ इहदियां ही टूमां सी। छाप एक पई सी ना इत्थे, ओह हुण है नहीं ना उत्थे, ओह इहदे पर्स च चेक करो। मम्मी थानू कही ता जानी है भी जेड़े पर्स च हरप्रीत दियां टूमा सी ओ उत्थे ही है। ओ चल मनप्रीत मेरी गल सुन, मैं तैनू कही है लेखा भी कढ़ दे, कोई गल नहीं कर ला चेक। मम्मी मैं चोरी नहीं कीती। मम्मी क्यों जलूस कढ़ी जाने हो तुसीं? चल कोई ना मनप्रीत कढ़ लैंदे वहम, कढ़ दिया कढ़ी जाने, आपां नू पता ना मेरी गल सही है। आ वेख आ भैया शाम, मैं झूठ नहीं बोलदी। हरप्रीत एक कीता पुत्त? मम्मी मैनू नहीं पता मेरे पर्स च किवें आई आ सांप। ना तैनू शर्म नहीं आई? बस कर जो मम्मी, बहुत हो गया। मैं कदों दी थोड़े मुंह वाल देखी जांदी सी, बस यही देखना सी वी तुसी केड़ी हद तक गिर सकदे हो। आपदी करतूत खंडियाती ना तुसी, नहीं टले। ओ मनप्रीत गल की होगी, मैनू गल तां दस, बेबे नू तू क्यों आए बोली जानी आ? गल तां सुनो फिर। हैं मम्मी दा की काम इस अलमारी च? जरूर कोई ना कोई चाल खेडन लगे होने। कोई गल नहीं खेड लो मम्मी। बस आकाश आही सब कुछ सीगा, मैं तो मम्मी नू ओदे ही देख लिया सी भी ये की करन लगे है। मैं तो ये देखना सी भी मम्मी की गेम खेड़दे है। शाबाश शबिंदो, मैनू तो तू ठिठ करदी हुंदी सी, गाह मेरी धी नू भी बदनाम करन दी तू कोई कसर नहीं छड्डी। तैनू इन्नी भी शर्म नहीं आई भी मेरा जवाई पहली बार आया तेरे घरे, तू आपदा गिरपणा उत्थी दिखाता। कम से कम धी नू तां बख्श दिंदे भूआ दी नू, थोड़ी भी कुछ लगदी है मम्मी, क्यों नहीं तुसी सुधरन दा नाम लैंदे? मैनू तां ऐ सीगा कि मां सुधर गई वधिया, चल मां नू आया होया भी जवाई भाई आया गया उन्हूं शाम पा दिए, मैं कितने दिलों कही मैनू नहीं पता सी मां भी सारा कुछ तरह रचया गया। तैनू इन्नी शर्म आनी चाहीदी सी भी मेरा नूंह ते पुत की करी जांदे ते मैं बच्चे सियाणी व्याणी होके की करदी आ। भूआ जी चुप करो दो मिनट, वीरे तुसी हरप्रीत नू लैके घरे जाओ, ये साडे घर दा मसला असी आपे निबेड़ लांगे। मम्मी की तुसी रत्ती भर दी शाप लई आपदी इज्जत जीरो कर ली जवाई भाई दे सामने? आकाश की समझाइए मम्मी नू ते की कहिए? की यार किन्ना शौक सी कि मेरी भैन आई है उहदे सारे चाल आड़ पूरे करके भेजूंगा, पर मां तू तां जमा ही ना मैनू मिट्टी करता। तैनूं जमी शर्म नहीं आई भी मेरा पुत्त लख रुपये दा सोना लैके आया ते मैं इहदी की इज्जत बनाउणी आ? मेरी एक गल याद रख ला, अज तक तू मेरे नाल कीतियां ते मैं भुल गई उह, अज तू मेरे जमाई दे सामने मेरी धी दी बेइज्जती कीती आ इह मैं कदे नहीं भुलदी। तू एक दिन ना जमा कल्ली रह जाएगी ते तेरे को पछताउण तो बिना कुछ भी नहीं होना तेरे पल्ले, याद रखी है मेरी गल। कोई नहीं गल तां तू भी याद रखी, जेड़े तू हुण इन्हां नूं आदे बस च कर लिया ना देखी जाई मैं भी की करदी हाँ, हार नहीं मंदी मैं।
की हो गया मनप्रीत? जो दी हरप्रीत गई है, तू आए जे बैठी है क्यों? आकाश हरप्रीत नु दा आपा सुखी सांदी ओदे घरे तोरता। हां पर तुसी भुआ जी बारे सोचा की? यही भी भुआ जी जदों आप दे घरे भाग गए कल्ले किवें रहणगे? यार सोचा तां हैगा पर हुण मैं किवें कहां? मेरा तां जी नहीं करदा मैं भुआ नु इत्थों भेजां, क्योंकि भुआ देख ला किन्नी खुश है इत्थे। खुश तां हैगे आ पर सिर्फ ओने दिन जिन्ने दिन उह अपने लव्या। दो चार दिन खुश रहणगे फिर। हाँ यार जो उत्थे जा वड़े उन्हां नू फिर उही यादां। असल च काश मैं तुहानू ये कहना चाहुंदी आ भी आपां भुआ नू अपने लवे ना रख लीए। यार आपदे कोल तां रख लीए पर तू आए देख आ चार पांच दिन भुआ दा इत्थे रहने पिछे किन्ना कलेस पै गया अपने घरे। ते जे आपां आ गल कीती सुबह शाम दियां चार रोटियां ही आ आपां उह वी नहीं दे सकदे भुआ नू। भुआ दा दिल देखो भुआ ने की कुछ नहीं कीता थोड़े लई। हाँ ये तो गल हैगी है। फिर मैं तो राजी हाँ, मैं कदों कहना भूआ इतों जाए? भूआ तो मैं कहना इतने अपने कोल रहे, नाले अपना जी लग्या नाले भूआ खुश। हरप्रीत कहती सी ना हाँ भी भूआ ने मैनू इन औखा नाल पालिया ते आपदे गुजारे वास्ते माड़े मोटे पैसे रखे सी। मेरा दिमाग उत्थे खड़ा भी जेडे पैसे रखे सी भूआ ने उह कहड़ा अज भी उन्हां कोले होणगे। पैसा तो हत्थां दी मैल आ, आया ते गया, हुण भूआ आपदा गुजारा किवें करूगी? ये तो गल हैगी है यार। पैसा देख ला आपां कमाउणे आ उह वी एक मिनट च लग जांदा, जिहड़ा घरे पैसा पिया उह तां फिर खर्चे ही जाऊगा ना जदों किसे पास कोई आमदन दा साधन नहीं हैगा। रही गल कलेस वाली, मैं तुहानूं पहले ही कहण लगी सी भी उधरों चाचा चाची नूं भी सद लो ते मम्मी नूं भी बिठा लो, बिठा के सारी गल क्लीयर कर लो भी असीं भूआ नूं इत्थे परमानेंट रखणा। जे तां रखण दी इजाजत देणगे तां ठीक है, नहीं फिर इक स्कीम मेरे लवे होर है। नहीं फिर की? जे भूआ आपदे पिंड जाणगे ना तां भूआ नाल आपां दोवें वी जावांगे, आपां भूआ नाल रहांगे। यार कोई ना एक वारी मैं गल करके देखूंगा, उहनां दा आसरा आपां बणांगे। आसरा तां बणांगे, हुण आसरा मेरी गल सुन, जे उह जांदे वी है भूआ तां वी कहिड़ा आपां उत्थे जाके खड़ना नहींगा। खड़ांगे तां हैगे पर आपां नूं एक वारी सारिआं दी राय लैणी पऊगी इस गल विच। तुहानूं इह पता भी जे आपां आ स्टैप चक्कांगे ना तां मम्मी नूं वी सुरत आ जाऊगी। जदों मम्मी इत्थे कल्ले रहणगे मम्मी नूं भी पता लगूगा भी कल्ले बंदे दी की जिंदगी हुंदी आ ते किवें जिउणी पैंदी आ। मनप्रीत लोक की कहणगे हैं? उदों लोकां ने कुछ नहीं किया जदों भूआ नूं कल्ली नूं छड्डिया सी। इह तां गल हैगी आ यार, जदों अज हरप्रीत ने मैनूं दस्सिया ना कि भूआ किवें कम करदी हुंदी सी लोकां दे घरे जाके किवें पैसे जोड़दी सी, मैं नहीं चाहुंदा यार भी भूआ अज भी कम करे। आपां इन्ना क तां जोड़ के रख्या होया ना भी मम्मी नूं लोकां दा कम ना करना पवे, पर फिर भी जदों मम्मी घरे कल्ले रहणगे ना कोई जी ना दिसिया तां मम्मी नूं पता लगूगा भी रिश्तेदारियां की चीज हुंदी आ, रिश्ते नाते की हुंदे आ। नहीं यार आपां इत्थों जांदे नहीं, आपां भूआ नूं इत्थे रखांगे। फिर टाइम क्यों बर्बाद करी जांदे हो? तुसीं चाचा ते चाची नूं बुला के लियाओ ते छेती गल क्लीयर करो। बुलाउणा की है, फोन ही करदा मैं, अंदर पिया फोन, चाचे नूं लावां फोन। हाँ पुत काश। हाँ चाचा। चाचा मैं ना गल करनी है तेरे ना। ओ की गल करनी है? मैं थोड़ा काम चलिया सी, के जरूरी आ? हाँ जरूरी है। ओ चल फिर आए कर, इधर ही आ जा, की गल करनी है आ जा कर लेने गल। नहीं नहीं इधर आ जी चाचा, चाची नूं भी नाल लेके आई। ओ चाची तो की कराउणा यार, सरदा नहीं चाची भी ना। हाँ मनप्रीत ने बुलाया, मैं ते मनप्रीत ने दोनों ही गल करनी है। ओ चल ठीक आ आउणा चल मैं। ओ मेरी गल सुन, आ जा उधर माड़ा सद्दी जांदे आकाश के घरे, आ चल के आके पता नहीं की कहिंदे आ। मैं नहीं जांदी जुंदी, तू जावड़ा जे जाना तां। ओ तैनूं कड़ा खांदे आ, बुलाया उन्होंने कोई कम होऊगा, चल आ जा धर बाटी जी परे। ओदे ओदे तां लाडी कहिंदा सी वी साडे घरे पैर ना धरी, अज क्यों बुलाई जांदा? मैं नहीं जांदी, इन्नी कणक रख तां मेरे च हैगी आ। ओ तू खड़ी हो जा, एवें ना जवाकां दीआं गल्लां दा गुस्सा नहीं करदे हुंदे, जाए जा ओह आओ जे अपने आप दे जवाक आ, चल खड़ी हो धर बाटी जा के पी ली। मैं नहीं जांदी, इक वारी कहता जे तू जाणा तां जावड़ा, तैनूं रोकदी नहीं ना, मेरे तां धारां कढवाउणियां उन्होंने उत्थे। ओ यार धारां वाली की गल आ, ਉਹਨੇ ਫੋਨ ਕਰਿਆ ਕੋਈ ਜ਼ਰੂਰੀ ਕੰਮ ਹੁੰਦਾ, ਕੋਈ ਗੱਲਬਾਤ ਰਾਏ ਮਸ਼ਵਰਾ ਕਰਨਾ ਹੁੰਦਾ ਕਿਸੇ ਗੱਲ ਦਾ, ਖੜੀ ਹੋ ਚੱਲ।
ਓਹੋ ਕੀ ਜ਼ਰੂਰੀ ਗੱਲ ਕਰਨੀ ਹੋਗੀ ਭੂਆ ਬਾਰੇ ਕੋਈ ਗੱਲ? ਮੈਂ ਤਾਂ ਨਾ ਉਹਦੇ ਮੱਥੇ ਲੱਗ ਕੇ ਰਾਜ ਨਹੀਂ, ਮੈਂ ਨਹੀਂ ਉਹਨੂੰ ਦੇਖਣਾ ਚਾਹੁੰਦੀ। ਜੇ ਤੂੰ ਜਾਣਾ ਤਾਂ ਜਾ ਵੜਾ। ਉਹ ਤੂੰ ਜ਼ਿਆਦੇ ਨਾ ਬੋਲਿਆ ਕਰੂ ਇਹ ਫੜਾ ਪਾਟੀ ਜੀ। ਚੱਲ ਖੜੀ ਹੋ। ਜੇ ਮੈਨੂੰ ਕੁਛ ਬੋਲੇ ਨਾ ਤਾਂ ਆਪਦਾ ਹਿਸਾਬ ਲਾ ਲਈ, ਜਵਾਂ ਟੁੱਟ ਜਾਵਾਂਗੇ ਆਪਾਂ ਉਹਨਾਂ ਨਾਲੋਂ। ਉਹ ਹੀ ਲੱਗ ਜਾਂਦੀ ਹੈ ਕਿਚ ਕਿਚ ਕਰਨ, ਨਾ ਗੱਲ ਦਾ ਪਤਾ ਨਾ ਬਾਤ ਦਾ ਪਤਾ। ਹੁਣ ਚੱਪਲਾਂ ਨਹੀਂ ਪਤਾ, ਆਹ ਪੰਗਾ ਪਾਲਾ। ਉਹ ਹੀ ਅੱਖਾਂ ਮੀਚੀ ਰੱਖਦੀਆਂ, ਸਾਰਾ ਦਿਨ ਕਬੂਤਰਾਂ ਨੂੰ ਕਰੀ ਜਾਂਦੀਆਂ। ਹਾਂ ਲਾਡੀ, ਕਿਵੇਂ ਬੁਲਾਇਆ ਸੀ ਦੱਸ? ਮੈਂ ਤਾਂ ਝੋਨਾ ਤੁਲਦਾ ਸੀ, ਉੱਥੇ ਜਾਂਦਾ ਸੀ ਯਾਰ। ਮੈਂ ਦੂਜੇ ਦਿਨ ਪੰਚਾਇਤ ਲਾ ਕੇ ਬਹਿ ਜਾਣਾ, ਇੱਕ ਵਾਰੀ ਚ ਗੱਲ ਕਰ ਲਿਆ ਕਰੋ ਤੁਸੀਂ ਸਾਰਿਆਂ ਨੇ। ਉਹ ਚਾਚੀ, ਕੀ ਪੰਚਾਇਤ ਲਾ ਕੇ ਬਹਿ ਗਏ? ਕੋਈ ਜ਼ਰੂਰੀ ਗੱਲ ਕਰਨੀ ਸੀ ਤਾਂ ਹੀ ਫੋਨ ਕਰਿਆ ਸੀ, ਨਹੀਂ ਅੱਗੇ ਨਹੀਂ ਕਰਿਆ ਕਦੇ ਫੋਨ ਮੈਂ। ਆਹੋ, ਉਹ ਤਾਂ ਕਹਿੰਦੇ ਸੀ ਚਾਚੀ ਮੇਰੇ ਘਰੇ ਪੈਰ ਨਾ ਧਰੀ, ਹੁਣ ਕਾਹਤੋਂ ਸੱਦਿਆ? ਕੋਈ ਗੱਲ ਕਰਨੀ ਸੀ ਤਾਂ ਹੀ ਸੱਦਿਆ, ਤੇਰੀ ਰਾਇ ਲੈਣੀ ਹੈ ਵਿੱਚ। ਇਹ ਤਾਂ ਐਵੇਂ ਬੋਲੀ ਜਾਂਦੀ ਆ, ਤੂੰ ਚੁੱਪ ਕਰਕੇ ਖੜ ਜਾ, ਪੁੱਛ ਲੈਂਦੇ ਕੀ ਕਹਿੰਦੇ ਆ। ਚਾਚਾ ਮੇਰੀ ਗੱਲ ਸੁਣ, ਮੈਂ ਤੇ ਮਨਪ੍ਰੀਤ ਨੇ ਨਾ ਇੱਕ ਰਾਇ ਬਣਾਈ ਆ। ਹਾਂ ਹਾਂ ਦੱਸ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਚਾਚਾ ਜੀ, ਅਸੀਂ ਇਹ ਫੈਸਲਾ ਲਿਆ ਵੀ ਭੂਆ ਉੱਥੇ ਇਕੱਲੀ ਕਿਹਦੇ ਕੋਲੇ ਰਹੂਗੀ, ਭੂਆ ਨੂੰ ਅਸੀਂ ਇੱਧਰ ਹੀ ਰੱਖਣਾ ਚਾਹੁੰਦੇ ਆ, ਉਹ ਵੀ ਪੱਕੀ। ਚਲ ਦੇਖ ਲਓ ਪੁੱਤ, ਜਿਵੇਂ ਤੁਹਾਨੂੰ ਚੰਗਾ ਲੱਗਦਾ। ਨਾ, ਇਹ ਫੈਸਲਾ ਤੁਸੀਂ ਦੋਨਾਂ ਨੇ ਕਰ ਲਿਆ, ਅਸੀਂ ਤਾਂ ਫਿਰ ਇਸ ਘਰ 'ਚ ਕੁਝ ਹੈ ਹੀ ਨਹੀਂ। ਮੰਮੀ ਜੀ, ਹਜੇ ਫੈਸਲਾ ਕੀਤਾ ਨਹੀਂ, ਸਿਰਫ ਪੁੱਛਿਆ ਤੁਹਾਡੇ ਤੋਂ ਅਸੀਂ। ਬਸ ਸਾਡਾ ਜਵਾਬ ਆ ਫਿਰ ਜੇ ਪੁੱਛ ਲਿਆ ਤਾਂ। ਉਹ ਕਿਉਂ ਜਵਾਬ ਕਿਉਂ ਆ? ਤੁਹਾਨੂੰ ਕਹਿੰਦੀ ਕੀ ਆ ਭੂਆ ਮੈਨੂੰ? ਪਹਿਲੀ ਗੱਲ ਤਾਂ ਇਹ ਦੱਸੋ। ਚਲ ਆਪਦੇ ਰਾਜੀ ਖੁਸ਼ੀ ਨਾਲ 2-4 ਦਿਨ ਲਾ ਜਾ ਕਰੇ, ਪਰ ਇੱਥੇ ਅਸੀਂ ਰੱਖਦੇ ਨਹੀਂ ਹੈਗੇ, ਆਪਦੇ ਘਰੇ ਜਾਵੇ। ਹਾਂ ਫਿਰ ਕੋਈ ਗੱਲ ਨਹੀਂ, 2-4 ਦਿਨ ਇੱਧਰ ਲਾ ਜਾ ਕਰੂ, 2-4 ਦਿਨ ਤੁਹਾਡੇ ਵਾਲੇ ਪਾਸੇ ਲਾ ਜਾ ਕਰੂ। ਮੇਰੇ ਤਾਂ ਹੱਥ ਬੰਨੇ, ਆਪਦੇ ਜੇ ਇੱਧਰ ਰੱਖਣਾ ਰੱਖ ਲਓ, ਉੱਧਰ ਨਹੀਂ ਮੈਂ ਪੈਰ ਪਾਉਣ ਦਿੰਦੀ। ਉਹ ਯਾਰ ਐਵੇਂ ਬੋਲਣ ਲੱਗੇ ਨਹੀਂ ਆ, ਨਾ ਤੇਰੀ ਮੂੰਫਲੀ ਮਿੱਦੀ ਆ ਇੱਥੇ ਫਿਰਦੀ ਇਹ। ਮੂੰਫਲੀ ਮਿੱਦੇ ਜਾਂ ਨਾ ਮਿੱਦੇ, ਪਰ ਮੈਂ ਤਾਂ ਆਪਦੇ ਘਰੇ ਵੜ ਨਹੀਂ ਦਿੰਦੀ। ਉਹ ਚਾਚਾ, ਕੋਈ ਨਾ, ਐਵੇਂ ਕਿਉਂ ਤੁਸੀਂ ਲੜਦੇ ਹੋ? ਲੜਨ ਨੂੰ ਥੋੜੀ ਬੁਲਾਇਆ ਇੱਥੇ, ਉਹ ਕੋਈ ਮਸਲੇ ਦਾ ਹੱਲ ਕਰਨ ਵਾਸਤੇ ਬੁਲਾਇਆ। ਬਸ ਮੈਂ ਤੁਹਾਨੂੰ ਦੱਸਤਾ, ਮੇਰੀ ਤੇ ਮਨਪ੍ਰੀਤ ਦੀ ਪੂਰੀ ਰਾਇ, ਅਸੀਂ ਤਾਂ ਆਪਦੇ ਘਰੇ ਭੂਆ ਨੂੰ ਰੱਖਾਂਗੇ, ਜਾਣ ਨਹੀਂ ਦਿੰਦੇ। ਮਸਲੇ ਦਾ ਹੱਲ ਇਹ ਆ ਵੀ ਇਹਨੂੰ ਇਹਦੇ ਘਰੇ ਭੇਜੋ, ਇੱਥੇ ਨਹੀਂ ਰੱਖਣਾ ਰੁਕਣਾ, ਮੈਂ ਤਾਂ ਆਪਣੀ ਰਹਿਣ ਦਿੰਦੀ ਇੱਥੇ। ਉਹ ਮਾਂ ਕੋਈ ਸ਼ਰਮ ਕਰ ਲੱਗ ਥੋੜੀ ਮੋਟੀ ਹੈ, ਜੇ ਤਾਂ ਚਲ ਜਵਾਕ ਹੈ ਗਿਆ। ਉਹ ਮੈਨੂੰ ਐਂ ਤਾਂ ਦੱਸ ਦਿਓ ਭਾਬੀ, ਕਹਿੰਦੀ ਕੀ ਆ ਤੁਹਾਨੂੰ ਇਹ? ਦੋ ਰੋਟੀਆਂ ਹੀ ਆ, ਨਾਲੇ ਮਾਂ ਨਹੀਂ ਦਿੱਤੀਆਂ ਇਹਦੀਆਂ। ਮਾਂ ਮੇਰੀ ਕੁਝ ਕਹੇ ਨਾ ਕਹੇ, ਪਰ ਅਸੀਂ ਨਹੀਂ ਰਹਿਣ ਦਿੰਦੇ ਇੱਥੇ ਨੂੰ। ਮੰਮੀ, ਬੇਸ਼ੱਕ ਅਸੀਂ ਉਮਰ 'ਚ ਨਾ ਤੁਹਾਡੇ ਤੋਂ ਬਹੁਤ ਛੋਟੇ ਆ, ਪਰ ਅੱਜ ਤੱਕ ਅਸੀਂ ਜਿੰਨੇ ਵੀ ਫੈਸਲੇ ਲਏ ਆ ਨਾ, ਸਹੀ ਲਏ ਆ। ਕਿਹੜਾ ਸਹੀ ਲਿਆ? ਤੁਸੀਂ ਇੱਕ ਵੀ ਫੈਸਲਾ ਦੱਸ ਦਿਓ ਜੇ ਕੋਈ ਚੱਜ ਦਾ ਲਿਆ ਹੋਵੇ, ਕਮ ਸੇ ਕਮ ਤੁਸੀਂ ਰਹਿ ਤਾਂ ਹਮ ਵੀ ਭਰ ਸਕਦੀਆਂ ਰਹਿ 'ਚ ਤਾਂ। ਨਹੀਂ ਬਹੁਤ, ਸਾਡੀ ਤਾਂ ਕੋਈ ਰਹਿ ਨਹੀਂ ਹੈਗੀ, ਸਾਨੂੰ ਦੱਸਤਾ ਨਾ ਵੀ ਅਸੀਂ ਨਹੀਂ ਰੱਖਣੀ ਗੀ ਇਹ ਘਰੇ। ਉਹ ਬੇਬੇ ਮੇਰੀ ਗੱਲ ਸੁਣ ਲਾ, ਠੀਕ ਹੈ? ਤੂੰ ਭਾਵੇਂ ਭੂਆ ਦਾ ਇੱਕ ਕੰਮ ਵੀ ਨਾ ਕਰੀ, ਸਾਰੇ ਕੰਮ ਉਹ ਕਰੂਗੀ, ਰੋਟੀ ਫੜਾਉਣਾ, ਚਾਹ ਪਾਣੀ, ਕੱਪੜਾ ਲੀੜਾ, ਠੀਕ ਹੈ? ਤੈਨੂੰ ਕੀ ਤਕਲੀਫ ਆ ਫਿਰ? ਨਾ, ਤੁਹਾਡੀ ਮਾਂ ਦੀ ਗੱਲ ਦੀ ਕੋਈ ਬੁੱਕਤ ਨਹੀਂ ਰਹੀ ਚਾਹੀਦੀ ਜੀ? ਰਹੀ ਨਹੀਂ ਬੁੱਕਤ? ਚਾਚਾ ਤੂੰ ਤਾਂ ਸਮਝਾ ਚਾਚੀ ਨੂੰ, ਬਾਹਲਾ ਬੋਲਦੀ ਆ। ਉਹ ਯਾਰ ਐਵੇਂ ਦੇ ਤਾਂ ਇਹਨਾਂ ਦੇ ਤਾਂ ਇਹਨਾਂ ਨੇ ਹੁਣ ਤੱਕ ਆਦੀ ਮੰਨਦੀਆਂ ਕਰੀਆਂ, ਤਾਂ ਹੀ ਇਹਨਾਂ ਨੂੰ ਐਂ ਲੱਗਦਾ। ਸਾਨੂੰ ਪਤਾ ਹੈ ਵੀ ਭੂਆ ਦਾ ਘਰ ਬਾਰ ਹੈਗਾ, ਪਰ ਇਹ ਤਾਂ ਦੱਸੋ ਵੀ ਭੂਆ ਦਾ ਸਹਾਰਾ ਕਿਹੜਾ ਹੈ? ਭੂਆ ਤੂੰ ਦੱਸ, ਤੂੰ ਸਾਡੇ ਕੋਲ ਰਹੇਗੀ ਨਾ? ਜੇ ਪੁੱਤ ਤੁਹਾਡੇ ਘਰੇ ਕਲੇਸ਼ ਪੈਂਦਾ ਤਾਂ ਮੈਂ ਕਿਵੇਂ ਰਹੂੰਗੀ? ਹੋ ਭੂਆ, ਕਲੇਸ਼ ਵਾਲੀ ਕਿਹੜੀ ਗੱਲ ਆ, ਬਸ ਅੱਜ ਤਾਂ ਹੀ ਤਾਂ ਸਾਰੇ ਇਕੱਠੇ ਹੋਏ ਆ। ਚਾਚਾ ਠੀਕ ਹੈ, ਭੂਆ ਇੱਥੇ ਰਹੂਗੀ, ਤੂੰ ਦੱਸ ਰਾਜੀ ਆ ਇਸ ਗੱਲ ਤੇ? ਉਹ ਮੈਂ ਤਾਂ ਰਾਜੀ ਆ, ਲੈ ਇਹਦਾ ਵੀ ਘਰ ਆ ਇਹ, ਭੈਣੇ ਹੁਣ ਤੇਰਾ ਘਰ ਨਹੀਂ ਇਹ, ਰਹੇ ਨੂੰ ਤੈਨੂੰ ਕੀ ਇੱਥੋਂ ਸਿੱਖਿਆ ਹੋਇਆ ਕੁਛ? ਘਰ ਤਾਂ ਮੇਰਾ ਭਾਵੇਂ ਹੈਗਾ, ਪਰ ਮੈਂ ਆਪਦੇ ਘਰੇ ਸੋਹਣੀ ਲੱਗਦੀ ਆ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ। ਉਹ ਨਾ ਭੂਆ, ਮੇਰੀ ਗੱਲ ਸੁਣ, ਜੇ ਇੱਥੇ ਅੱਜ ਮੇਰਾ ਪਿਓ ਜਾਂਦਾ ਹੁੰਦਾ ਨਾ, ਟਪਾ ਲਿਆ, ਹੁਣ ਤੇਰਾ ਉੱਥੇ ਕੋਈ ਸਹਾਰਾ ਨਹੀਂ ਹੈ, ਆ ਜਵਾਕ ਸਹਾਰਾ ਬਣਦੇ ਆ ਤਾਂ ਚੱਲ ਕਿੱਡੀ ਗੱਲ ਆ, ਉੱਥੇ ਵੀ ਤੂੰ ਤਾਂ ਰੋਟੀਆਂ ਖਾਣੀਆਂ, ਇੱਥੇ ਵੀ, ਹੁਣ ਉਮਰ ਵੀ ਬੇਕਾਬੂ। ਜਵਾਕ ਤਾਂ ਰਾਜੀ ਹੈਗੇ ਆ, ਪਰ ਸ਼ਿੰਦਰ ਤੇ ਮਿੰਦੋ ਨਹੀਂ ਨਾ ਰਾਜੀ ਹੈਗੀ ਆ ਵੀ ਮੈਂ ਇੱਥੇ ਰਵਾਂ। ਉਹ ਮਾਂ, ਜੇ ਮੇਰਾ ਪਿਓ ਜਾਂਦਾ ਹੁੰਦਾ ਤਾਂ ਵੀ ਤੂੰ ਭੂਆ ਨੂੰ ਕੱਢਦੀ ਇੱਥੋਂ? ਜੇ ਤੇਰਾ ਪਿਓ ਨਹੀਂ ਹੈਗਾ ਤੇ ਇਹਦਾ ਮਤਲਬ ਇਹ ਤਾਂ ਨਹੀਂ ਵੀ ਸਾਰੀ ਉਮਰ ਇਹਨੂੰ ਆਪਾਂ ਉਹਦੇ ਘਰੇ ਰੱਖਾਂਗੇ। ਤੈਨੂੰ ਇੱਕ ਸਲਾਹ ਦੇਵਾਂ ਭੈਣੇ, ਆਪਦਾ ਨਾ ਸਮਾਨ ਪੈਕ ਕਰ ਲੈ ਤੇ ਆਪਦੇ ਭਰਾਵਾਂ ਨੂੰ ਫੋਨ ਕਰਦੇ ਵੀ ਤੈਨੂੰ ਲੈ ਜਾਣਗੇ, ਹੁਣ ਨਹੀਂ ਤੈਨੂੰ ਇੱਥੇ ਰਹਿਣ ਦਿੰਦੀ। ਆਹੋ, ਤੁਸੀਂ ਤਾਂ ਆਪਦੇ ਭਰਾਵਾਂ ਨੂੰ ਫੋਨ ਕਰ ਲਓ ਨਾ, ਹੁਣ ਤੁਹਾਨੂੰ ਤਾਂ ਆਪਦੇ ਭਰਾ ਦਿਖਦੇ ਆ ਤੇ ਅਸੀਂ ਨਹੀਂ ਇਹਦੇ ਕੁਛ ਲੱਗਦੇ। ਤੁਸੀਂ ਆਪਦੇ ਭਰਾਵਾਂ ਨਾਲ ਵਰਤਣ ਜਾਣਦੇ ਹੋ, ਇਹ ਨਹੀਂ ਜਾਣਦੀ ਹੈ। ਪਰ ਅਸੀਂ ਭਰਾਵਾਂ 'ਚ ਵਰਤਦੇ ਹਾਂ ਨਾ ਤਾਂ ਭੈਣਾਂ ਵਾਂਗੂ ਜਾਣੀਆਂ, ਐਂ ਡੇਰਾ ਲਾ ਕੇ ਨਹੀਂ ਬਹਿੰਦੀਆਂ। ਉਹ ਫਿਰ ਜਦੋਂ ਉਹਨਾਂ ਦਾ ਕੋਈ ਹੈ ਹੀ ਨਹੀਂਗਾ ਫਿਰ ਆਪਣੇ ਕੋਲੇ ਆ ਕੇ ਬੈਠਣਗੇ, ਕਿਉਂ ਨਹੀਂ ਸਮਝਦੇ ਤੁਸੀਂ ਇਸ ਗੱਲ ਨੂੰ? ਆਪਣਾ ਕਸੂਰ ਅਜੇ ਕੋਈ ਹੈ ਨਹੀਂਗਾ, ਆਪਦੀਆਂ ਹੀ ਗਲਤੀਆਂ ਨੇ। ਕੀ ਆਪਦੀਆਂ ਗਲਤੀਆਂ ਨੇ? ਤੂੰ ਨਾ ਜ਼ਿਆਦਾ ਨਾ ਬੋਲੀ ਜਾ, ਮੈਂ ਤੈਨੂੰ ਦੱਸਦਾ ਤੇਰੀ ਜੀਭ ਖਿੱਚ ਕੇ ਗੰਢ ਦੇ ਦੂੰ ਮੈਂ ਹੁਣ ਤੱਕ ਬਰਦਾਸ਼ਤ ਕਰਦਾ ਰਿਹਾ ਤੈਨੂੰ। ਚਾਚਾ ਕਾਹ ਤੋਂ ਲੈ ਕੇ ਆਏ ਮੈਨੂੰ? ਮੈਂ ਤਾਂ ਪਹਿਲਾਂ ਹੀ ਕਿਹਾ ਸੀ ਮੈਨੂੰ ਨਾ ਲੈ ਕੇ ਜਾ। ਤੁਹਾਨੂੰ ਐ ਨਹੀਂ ਸ਼ਰਮ ਆਉਂਦੀ ਵੀ ਜਵਾਕਾਂ ਨੇ ਤੁਹਾਨੂੰ ਇੱਥੇ ਫੈਸਲਾ ਲੈਣ ਨੂੰ ਸੱਦਿਆ ਤੇ ਤੁਸੀਂ ਦੇਖ ਲਓ ਰਾਏ ਦਿੰਦੀਆਂ ਜਵਾਕਾਂ ਨੂੰ? ਉਹ ਸੋਨੇ ਉਹਦਾ ਕੱਲ ਦਾ ਜਵਾਕ ਸਿਆਣੇ ਆ। ਮਰਜ਼ੀ ਆ, ਕਰਨੀ ਤਾਂ ਆਪਦੀ ਮਰਜ਼ੀ ਆ, ਸਾਡੀ ਕਾਹਦੀ ਸਲਾਹ, ਸਾਨੂੰ ਤਾਂ ਜਾਣ ਕੇ ਮਚਾਉਣੇ ਆ।
ਆ ਘਰ ਤੇਰਾ ਗਾ ਇੱਥੇ ਰਹੇਗੀ ਤੂੰ ਜੇ ਹੁਣ ਇਹਨਾਂ ਦੀ ਹਿੰਡ ਆ ਨਾ ਤੇ ਮੇਰੀ ਵੀ ਹਿੰਡ ਆ ਹੁਣ ਤੂੰ ਇਹਨੂੰ ਕੱਢ ਕੇ ਦਿਖਾਇਓ ਇੱਥੋਂ ਨਾ ਸ਼ਰਮ ਕਰ ਲੈ ਤੂੰ ਬੋਲ ਪਾ ਥੋੜਾ ਮੋਟਾ ਮੈਂ ਕੀ ਬੋਲਾਂ ਮੈਂ ਤਾਂ ਬੋਲਣ ਜੋਗਰੀ ਰਹੀ ਨਹੀਂ ਮੈਂ ਤਾਂ ਰੱਬ ਨੇ ਛੱਡਿਆ ਹੀ ਨਹੀਂ ਬੋਲਣ ਜੋਗਰੀ ਜੇ ਮੇਰੇ ਘਰੇ ਆਪਦੇ ਰੰਗ ਭਾਗ ਲੱਗੇ ਹੁੰਦੇ ਤਾਂ ਕੀ ਲੋੜ ਸੀ ਮੈਂ ਦਰ ਦਰ ਦੀਆਂ ਠੋਕਰਾਂ ਖਾਣ ਦੀ ਹੋ ਕੋਈ ਨਾ ਭੂਆ ਤੂੰ ਦਿਲ ਕਿਉਂ ਹੌਲਾ ਕਰਦੀ ਆ ਰੰਗ ਭਾਗ ਨੂੰ ਦੱਸ ਕੀ ਹੁੰਦਾ ਅਸੀਂ ਵੀ ਤੇਰੇ ਨਾਲ ਆ ਤੇਰੀਆਂ ਹਰ ਖੁਸ਼ੀ ਦੇ ਵਿੱਚ ਤੇਰੇ ਨਾਲ ਖੜਾਂਗੇ ਕੁਛ ਨਹੀਂ ਹੁੰਦਾ ਜਿਵੇਂ ਬੋਲਦੇ ਆ ਬੋਲੀ ਜਾਣ ਦੇ ਫਿਕਰ ਨਾ ਕਰ ਇਹਨਾਂ ਦੀ ਤੂੰ ਦੇਖ ਕਿਵੇਂ ਚਾਂਬਲਿਆ ਹੋਇਆ ਬੋਲਦਾ ਤਾਂ ਦੇਖ ਕਿਵੇਂ ਆਪਦੀਆਂ ਮਰਜ਼ੀਆਂ ਕਰਦਾ ਇੱਕ ਵੀ ਸੁਣੀ ਆਪਣੀ ਗੱਲ ਇਹਨੇ ਚਾਚੀ ਤੁਹਾਡੀਆਂ ਗੱਲਾਂ ਸੁਣਨ ਵਾਲੀਆਂ ਨਹੀਂ ਹੁੰਦੀਆਂ ਜੇ ਸੁਣਨ ਵਾਲੀਆਂ ਹੁੰਦੀਆਂ ਨਾ ਤਾਂ ਸ਼ਾਇਦ ਕੋਈ ਚੱਜ ਦੀ ਅਕਲ ਦਿੰਦੀਆਂ ਤੁਸੀਂ ਨਾਲੇ ਆਪ ਬੰਨੇ ਤੇਰੇ ਮੂਹਰੇ ਹੱਥ ਸਾਨੂੰ ਇਹੀ ਉਮੀਦ ਸੀ ਵੀ ਤੇਰੇ ਮੂੰਹ ਚ ਨਾ ਹੀ ਨਿਕਲੂਗੀ ਹੁਣ ਤੂੰ ਆਪਦੇ ਘਰੇ ਜਾ ਸਕਦੀ ਹੈ ਪਰ ਸੱਦਿਆ ਕਿਉਂ ਸੀ ਨਾ ਤੇਰੇ ਮਾਪਿਆਂ ਨੇ ਅਕਲ ਸਿਖਾਈ ਹੈ ਵੱਡਿਆਂ ਨਾਲ ਕਿਵੇਂ ਬੋਲੀਦਾ ਹੁੰਦਾ ਜਿਹੜੀ ਤੁਹਾਡੇ ਨੇ ਸਿਖਾਈ ਉਹ ਵੀ ਦਿਸੀ ਜਾਂਦੀ ਆ ਉਹ ਚੁੱਪ ਕਰ ਜਾ ਤੁਸੀਂ ਐ ਅਕਲ ਨੂੰ ਹੱਥ ਮਾਰ ਲਓ ਆ ਜਵਾਕ ਨਿਕੇ ਆ ਸੋਥੋਂ ਦੁੱਗਣੇ ਸਿਆਣੇ ਆ ਇਹ ਜਾਣਦੇ ਆ ਮੋਹ ਪਿਆਰ ਕੀ ਹੁੰਦਾ ਤੁਸੀਂ ਤਾਂ ਜਮਾ ਸ਼ਰਮ ਲਾ ਰੱਖੀ ਆ ਤੁਸੀਂ ਲੱਗ ਗਿਆ ਮਗਰ ਇਹ ਵੀ ਇਹਨਾਂ ਦੇ ਉਹ ਚਾਚੀ ਅਸੀਂ ਤੈਨੂੰ ਤਾਂ ਸੱਦਿਆ ਸੀਗਾ ਠੀਕ ਹੈ ਵੀ ਤੂੰ ਆਏਗੀ ਕੀ ਆ ਇੰਨੇ ਦਿਨ ਹੋ ਗਏ ਤੇਰੇ ਦਿਮਾਗ 'ਚ ਕੋਈ ਗੱਲ ਪੈ ਗਈ ਹੋਵੇ ਠੀਕ ਹੈ ਤੈਨੂੰ ਵੀ ਕੋਈ ਅਕਲ ਆ ਗਈ ਹੋਵੇ ਕੀ ਆ ਤੂੰ ਵੀ ਸਾਡੀ ਗੱਲ ਮੰਨ ਲੈ ਜਿਵੇਂ ਸਾਰੇ ਮੰਨ ਗਏ ਪਰ ਨਾ ਤੂੰ ਉੱਥੇ ਦੀ ਉੱਥੇ ਹੀ ਖੜੀ ਹੈ ਤੂੰ ਨਾ ਆਪਦੀਆਂ ਅਕਲਾਂ ਦੇ ਕੋਲ ਰੱਖ ਮੈਨੂੰ ਅਕਲ ਦੇਣ ਦੀ ਲੋੜ ਨਹੀਂ ਮੈਂ ਬਹੁਤ ਤਜਰਬੇ ਦੇਖਿਆ ਦੁਨੀਆ ਦੇ ਉਹ ਮੈਨੂੰ ਐਂ ਤਾਂ ਦੱਸ ਦੇ ਆ ਭੂਆ ਨੇ ਤੇਰਾ ਡੋਲਿਆ ਕੀ ਆ ਆਕਾਸ਼ ਕਿਉਂ ਬੋਲੀ ਸੁਣ ਕੀ ਗਿਆ ਸਾਰਾ ਘਰ ਦਾ ਸਾਡਾ ਖੁੰਗਲ ਕਰਤਾ ਇਹਨੇ ਉਹ ਕੀ ਖੁੰਗਲ ਕਰਤਾ ਜ਼ਮੀਨ ਸੀ ਜਿਹੜੀ ਇਹਦੀ ਉਹ ਤਾਂ ਇਹਨੇ ਤੁਹਾਡੇ ਨਾਲ ਕਰਾਤੀ ਗੱਲ ਸੁਣ ਯਾਰ ਤੂੰ ਇਹਨਾਂ ਦੇ ਮੂੰਹ ਨਾ ਲੱਗ ਜੇ ਤੁਸੀਂ ਫੈਸਲਾ ਕਰਿਆ ਨਾ ਇੱਥੇ ਰੱਖਣ ਦਾ ਭੈਣ ਨੂੰ ਠੀਕ ਆ ਤਾਂ ਭੈਣ ਇੱਥੇ ਰਹੂਗੀ ਮੈਂ ਤੁਹਾਡੇ ਨਾਲ ਆ ਨਾਲੇ ਰਹੀ ਗੱਲ ਭੈਣੇ ਜੇ ਇਧਰੋਂ ਤੇਰਾ ਨਹੀਂ ਜੀ ਲੱਗਦਾ ਹੁੰਦਾ ਨਾ ਮੇਰੇ ਘਰੇ ਆ ਜਾ ਕਰ ਜੇ ਤੈਨੂੰ ਕੋਈ 3-5 ਕਰੂਗਾ ਮੈਂ ਦੇਖੂਗਾ ਨਾ ਤੁਸੀਂ ਇਹ ਕਿਉਂ ਭੁੱਲ ਗਈਆਂ ਵੀ ਕੱਲ ਨੂੰ ਤੁਹਾਡੇ ਤੇ ਵੀ ਇਹ ਉਮਰ ਆਉਣੀ ਹੈ ਲੱਗ ਜਾਂਦੀ ਹੈ ਹਰੇਕ ਖਾਤੇ ਆਵਾਜ਼ ਚਾਵਰ ਕਰਨਾ ਉਹ ਚਾਚਾ ਕੋਈ ਨਾ ਬੋਲੀ ਨਾ ਦੇਖ ਲੈ ਬੇਬੇ ਜੇ ਤੁਸੀਂ ਮਾੜੀ ਜੀ ਗੱਲ ਨੂੰ ਸੰਭਾਲ ਲਓ ਨਾ ਤਾਂ ਐਵੇਂ ਕਲੇਸ਼ ਨਾ ਪਵੇ ਹੁਣ ਉਹਨਾਂ ਦੇ ਘਰੇ ਜਾ ਕੇ ਕਲੇਸ਼ ਨਹੀਂ ਲੋੜ ਗੱਲ ਸੰਭਾਲਣ ਦੀ ਤੁਸੀਂ ਕਰੋ ਆਪਣੀਆਂ ਮਨ ਮਰਜ਼ੀਆਂ ਮੈਂ ਹੀ ਕਿਸੇ ਪਾਸੇ ਨਿਕਲ ਜੂੰਗੀ ਤੁਸੀਂ ਰੱਖ ਲਓ ਇਹਨੂੰ ਲਾਡੀ ਮੈਂ ਤੈਨੂੰ ਆਖਿਆ ਸੀ ਪੁੱਤ ਇਹਨਾਂ ਨੇ ਨਹੀਂ ਮੰਨਣਾ ਉਹ ਭੂਆ ਕੋਈ ਨਾ ਆਪੇ ਇਹਨਾਂ ਦੀ ਅਕਲ ਟਿਕਾਣੇ ਆ ਜਾਊਗੀ ਤੂੰ ਐਵੇਂ ਫਿਕਰ ਨਾ ਕਰ ਤੂੰ ਉੱਥੇ ਜਾ ਕੇ ਕੀ ਕਰੇਂਗੀ ਬਸ ਤੂੰ ਇੱਥੇ ਹੀ ਰਹਿਣਾ ਹੁਣ ਕਿਤੇ ਨਹੀਂ ਜਾਣਾ ਜੇ ਕਿਤੇ ਮਾੜਾ ਮੋਟਾ ਉਧਰ ਘਰੇ ਵੀ ਗੇੜਾ ਮਾਰਨਾ ਹੋਇਆ ਅਸੀਂ ਮਾਰਿਆ ਕਰਾਂਗੇ ਭੂਆ ਜੇ ਤੂੰ ਐਂ ਦਿਲ ਸਿੱਟ ਕੇ ਬਹਿ ਜਾਏਂਗੀ ਸਾਡਾ ਹੌਸਲਾ ਕਿਵੇਂ ਵਧੂਗਾ ਜਦੋਂ ਅਸੀਂ ਤੇਰੇ ਨਾਲ ਆ ਫਿਰ ਤੂੰ ਵੀ ਤਾਂ ਸਾਨੂੰ ਉਨੀ ਸਪੋਰਟ ਦੇਣਾ ਅੱਗੋ ਨਾਲ ਤਾਂ ਪੁੱਤ ਮੈਂ ਹੈਗੀ ਆ ਪਰ ਮੈਂ ਕਲੇਸ਼ ਤੋਂ ਡਰਦੀ ਆ ਉਹ ਕਲੇਸ਼ ਕੌਣ ਕਰੂਗਾ ਤੂੰ ਐਂ ਦੱਸ ਜਦੋਂ ਮੈਂ ਕਹੀ ਜਾਣਾ ਹੈ ਮੇਰੀ ਘਰ ਵਾਲੀ ਕਹੀ ਜਾਂਦੀ ਆ ਵੀ ਮੈਂ ਤੈਨੂੰ ਰੋਟੀਆਂ ਬਣਾ ਕੇ ਖਵਾਉਂਗੀ ਸਾਰੀ ਉਮਰ ਦਾ ਤੇਰਾ ਜੁਮਾ ਚੱਕੀ ਜਾਂਦੀ ਆ ਫਿਰ ਦੱਸ ਹੋਰ ਕੀ ਚਾਹੀਦਾ ਪੁੱਤ ਤੁਹਾਡਾ ਫੈਸਲਾ ਤਾਂ ਮੈਨੂੰ ਮਨਜ਼ੂਰ ਆ ਪਰ ਇੱਕ ਫੈਸਲਾ ਮੇਰਾ ਵੀ ਤੁਹਾਨੂੰ ਮੰਨਣਾ ਪਊਗਾ ਕੀ ਭੂਆ ਜੀ ਜਿਹੜਾ ਮੇਰਾ ਘਰ ਹੈ ਉਹ ਮੈਂ ਲਾਡੀ ਦੇ ਨਾਂ ਕਰਵਾ ਦੂੰਗੀ ਭੂਆ ਜੀ ਇਹ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋ ਤੁਸੀਂ ਤੁਹਾਡੀ ਆਪਦੀ ਧੀ ਹਰਪ੍ਰੀਤ ਹੈਗੀ ਤਾਂ ਹੈ ਸਾਨੂੰ ਕੋਈ ਭੁੱਖ ਨਹੀਂ ਘਰ ਦੀ ਨਾ ਪੈਲੀ ਦੀ ਜੋ ਕੁਛ ਵੀ ਹੈ ਤੁਸੀਂ ਆਪਦੀ ਧੀ ਨੂੰ ਦੇਣਾ ਭੂਆ ਕਿਉਂ ਇਹੋ ਜਿਹੀਆਂ ਗੱਲਾਂ ਕਰਦੀਆਂ ਤੂੰ ਐਂ ਦੇਖ ਫਿਰ ਜੇ ਮੈਂ ਘਰ ਹੀ ਲੈ ਲਿਆ ਤੇਰੇ ਤੋਂ ਆਪਦੇ ਨਾਂ ਕਰਵਾ ਲਿਆ ਚਾਹੇ ਇਹਦੇ ਨਾਲ ਕਰਵਾ ਲਿਆ ਫਿਰ ਮੇਰੇ ਵਿੱਚ ਤੇ ਮੇਰੇ ਘਰਦਿਆਂ ਵਿੱਚ ਕੀ ਫਰਕ ਸਾਨੂੰ ਨਹੀਂ ਲੋੜ ਹੈਗੀ ਕਿਸੇ ਚੀਜ਼ ਦੀ ਸਾਨੂੰ ਤਾਂ ਬਸ ਇਕੱਲੀ ਇੱਕ ਭੂਆ ਚਾਹੀਦੀ ਆ ਹਾਂ